गुड मॉर्निंग 9th क्लास चैप्टर 2 शुरू करते हैं जी। तो शुरू करने तो पहला थोड़ा जिहा तुहानूं सैशनस बारे दसदा। इस दे विच असी बहुत ही घट सैशन करने हैं। अगर पहले चैप्टर दे नाल कंपेयर करिए तो अपने कोल सिर्फ 11 सैशन है। काफ़ी ईजी है तो इंट्रस्टिंग भी है। जिवें फर्स्ट उरे अपने कोल सैशन है कंप्यूटर नाल जान पछाण कि कंप्यूटर दे विच हुंदा की है, की हुंदा है कंप्यूटर, कित्थे काम आउंदा, ये सारियां चीज़ां कवर करांगे। दैन कंप्यूटर सिस्टम दे भाग, कंप्यूटर केड़े केड़े भागां तों मिल के बनया होया, जिवें इनपुट डिवाइसिज आउटपुट डिवाइसिज ये हैं, कंप्यूटर फंडामेंटल, थोड़ा डिटेल दे विच कंप्यूटर नूं देखांगे वी सीपीयू किन्ने हिस्सों दे विच डिवाइडेड है, किहड़ा हिस्सा की काम करदा है, कंप्यूटर दीआं किस्मां, किन्ने किस्मां दे कंप्यूटर हुंदे हैं जिवें लैपटॉप, डैस्कटॉप, हैंडहेल्ड, इहो जिहियां चीज़ां देखांगे कंप्यूटर दी वरतों। दैन नैक्सट है कंप्यूटर ऑपरेटिंग सिस्टम, बहुत इंपॉर्टेंट है, यदा ओवरव्यू फस्ट सैशन दे विच भी मिलेगा। फाइल दे बेसिक कम, इंटरनेट, वर्ल्ड वाइड वैब, डिजिटल टेक्नोलॉजी एंड मीडिया डिवाइसिज, कंप्यूटर दी प्राइवेसी, ये सारे 11 सैशन है जिहड़े आपां कवर करने हैं आने वाले समय दे विच। एंड सैशन नंबर फर्स्ट तो शुरू करते हैं जी, बहुत ही ज़्यादा ईजी है, दैट इज़ कंप्यूटर नाल जान पहचान। तो ये सैशन शुरू करन तो पहला मैं अपनी बहुत ही प्यारे जी स्टूडेंट नूं कहना चाहुंदा कि वह थोड़ा जिहा कंप्यूटर दे बारे दसे ते एक दो पॉइंट कवर करे। तां स्टूडेंट दा नाम है जी लवप्रीत, बहुत ही प्यारी बच्ची है, ये कवर करती है, तो आओ देखते हैं इसकी वीडियो। फ्रेंड्स मैं हाँ लापित कौर, अज असीं अपना टॉपिक शुरू करिए कंप्यूटर नाल जाण पछाण। सब तो पहले सानूं कंप्यूटर बारे पता होना चाहिए कि कंप्यूटर की है। कंप्यूटर एक इलैक्ट्रॉनिक मशीन है, ये बिजली नाल चलन वाला यंत्र है। इसकी वरतों उत्थे भी की जाती है जिथे इसकी जरूरत भी ना हो। इसकी साडे जीवन में बहुत महत्व है क्योंकि ये जल्द और तेज सही तरीके नाल अपना काम पूरा करता है। हुण असीं इसके यूजेस पढ़ते हैं कि कहे खेत्र वरतों की जाती है। सिक्ख्या के खेत्र में, बैंकों में, मनोरंजन के खेत्र में, बिजनेस खेडा आदि होंगी है। हुण असीं बैंकों में जाणिए कि इसकी वरतों किवें होंदी है। हुण हरेक बैंक में कंप्यूटर धन का लैण देण का रिकॉर्ड और धन संबंधी रिकॉर्ड सांभण लई कीती जाती है। इसकी वरतों का मेन पॉइंट की है कि अपनी गुणवत्ता, तेज रफ्तार, आरामदायक सुरक्षा जो कि कंप्यूटर ने बैंकों को प्रदान की है। हुण असी कम्यूनीकेशन की गल करते हैं। कम्यूनीकेशन कंप्यूटर ईमेल का बहुत ही सौखा कम्यूनीकेशन का तरीका है। ईमेल राही असी संदेश संसार के किसी भी भाग में बैठे चपकते ही पहुँचा सकते हैं, जिमें वट्सएप पर चैट करते हैं, होर फेसबुक पर फोटो सेंड करते हैं। हुण कम्यूनीकेशन तो आप ने कर ली। हुण पुराने समय में की हुंदा सी कि डाक टिकट लिखी जाती सी, लैटर बॉक्स में पाते सी, फिर उन्होंने बहुत दिन पहुँचाने लगते सन। इस करके हुण अज के युग में इंटरनेट ने मनुख ने एड्डी वड्डी देन है कि इसने अपने सारे संसार नूं अपनी मुट्ठी विच कर दिता है। इंटरनेट की मदद नाल असी जिवें चैट कर सकते हैं। हुण जिवें विआह दा कार्ड पहुँचाना होवे, उसकी पिक खिंच के असी उहनूं सैंड करदे ते अख चपकदे ही उहनां कोल पहुँच जाती है। हुण साडा इन्ना की टॉपिक सी, थैंक यू। बिल्कुल जी, थैंक यू लवप्रीत, तो बहुत ही अच्छा इसने कवर किया। तो इस दे विच इसने दस्या कि कंप्यूटर एक बिजली नाल चलन वाला यंत्र है, तो हर थां दे उत्ते यूज हुंदा है, जिथे असी सोच भी नहीं सकते उत्थे भी यूज होएगा। तो सब तो पहला मैं एक चीज़ उपर फोकस करना चाहना, आपां बचपन तो जदों तो पढ़ाई शुरू की है पढ़ते आ रहे हैं कि कंप्यूटर एक बिजली नाल चलन वाला यंत्र है। हुण देखो बिजली नाल तो प्रेस भी चलती है पर उसनूं असी कंप्यूटर नहीं कह सकते। तो आपां इत्थे कंप्यूटर की परिभाषा किवें देनी है, कंप्यूटर एक बिजली नाल चलन वाला यंत्र होण दे नाल नाल दो भागों तो मिल के बनया है, पहला हार्डवेयर ते दूजा सॉफ्टवेयर। तो किसी भी चीज़ के विचे दोवें चीज़ां पाईयां जाणगियां उसनूं असी कंप्यूटर कह दिंदे आ। कंप्यूटर दे सारे भौतिक भाग जिवें कि कीबोर्ड, माउस, मोनीटर हार्डवेयर होंदे ने, ते जिहड़े प्रोग्राम या भाषावां होंदियां ने उहनां नूं असी सॉफ्टवेयर कहिंदे आ। जो चीज़ असी कंप्यूटर दे विच देखदे आ उहनां नूं असी सॉफ्टवेयर कह सकदे आ। ਅਤੇ ਅੱਜ ਦੇ ਟਾਈਮ ਦੇ ਵਿੱਚ ਕੰਪਿਊਟਰ ਦੀ ਮਹੱਤਤਾ ਬਹੁਤ ਜ਼ਿਆਦਾ ਵੱਧ ਗਈ ਹੈ। ਅੱਜ ਦੇ ਯੁੱਗ ਨੂੰ ਵੀ IT ਦਾ ਯੁੱਗ ਕਿਹਾ ਜਾਂਦਾ ਹੈ। ਬਹੁਤ ਸਾਰੇ ਕੰਮ ਐਸੇ ਹੈ ਜਿੱਥੇ ਕੰਪਿਊਟਰ ਯੂਜ਼ ਹੁੰਦਾ, ਕੁਝ ਸਕਿੰਟਾਂ ਦੇ ਵਿੱਚ ਅਸੀਂ ਬਹੁਤ ਸਾਰੀ ਵੱਡੀ ਕੈਲਕੂਲੇਸ਼ਨਾਂ ਕਰ ਸਕਦੇ ਹਾਂ। ਤਾਂ ਵਨ ਬਾਏ ਵਨ ਇਹਨਾਂ ਦਾ ਯੂਜ਼ ਦੇਖਦੇ ਹਾਂ ਕਿਹੜੇ ਕਿਹੜੇ ਖੇਤਰ ਦੇ ਵਿੱਚ ਹੁੰਦਾ, ਜਿਵੇਂ ਬੈਂਕਿੰਗ ਦੇ ਵਿੱਚ। ਹੁਣ ਦੇਖੋ ਬੈਂਕਿੰਗ ਦੇ ਵਿੱਚ ਕਿਵੇਂ ਯੂਜ਼ ਹੋਏਗਾ, ਤੁਸੀਂ ਦੇਖਿਆ ਹੋਣਾ ਕਦੇ ਬੈਂਕ ਦੇ ਵਿੱਚ ਗਏ ਹੋਵੋਗੇ
ਜਿਵੇਂ ਆ ਡਾਇਗ੍ਰਾਮ ਦਿਖ ਰਹੀ ਹੈ, ਇੱਕ ਪਰਸਨ ਖੜਿਆ ਹੋਇਆ ਕਾਊਂਟਰ ਦੇ ਉੱਪਰ, ਤਾਂ ਇੱਥੇ ਪੈਸੇ ਜਮ੍ਹਾਂ ਕਰਵਾ ਰਿਹਾ। ਹੁਣ ਨੀਚੇ ਕੰਪਿਊਟਰ ਇੱਕ ਦਿੱਤਾ ਹੋਇਆ ਜਿੱਥੇ ਸਾਰਾ ਰਿਕਾਰਡ ਸਾਂਭਿਆ ਜਾਂਦਾ ਹੈ, ਅਤੇ ਏਟੀਐਮ ਮਸ਼ੀਨ ਦਿਖਾਈ ਜਾ ਰਹੀ ਹੈ ਜਿੱਥੋਂ ਪੈਸੇ ਅਸੀਂ ਨਿਕਲਵਾਉਂਦੇ ਹਾਂ, ਤਾਂ ਉਹ ਵੀ ਕੰਪਿਊਟਰ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਹੀ ਸਾਡਾ ਖਾਤਾ ਅਪਡੇਟ ਹੁੰਦਾ। ਤਾਂ ਇਸ ਤਰੀਕੇ ਨਾਲ ਅਸੀਂ ਬੈਂਕਾਂ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਹੁਣ ਰਾਜੇ, ਇਸ ਸੈਸ਼ਨ ਦੇ ਵਿੱਚ ਮੈਂ ਡਿਟੇਲ ਦੇ ਵਿੱਚ ਜ਼ਿਆਦਾ ਨਹੀਂ ਕਵਰ ਕਰਾਂਗਾ, ਸਿਰਫ ਓਵਰਵਿਊ ਜਿਹਾ ਦੇਖਾਂਗੇ ਆਪਾਂ, ਮੇਨ ਮੇਨ ਲਾਈਨਾਂ। ਬਾਕੀ ਤੁਸੀਂ ਇੱਕ ਵਾਰੀ ਪੜ੍ਹ ਲਿਓ, ਹੋਰ ਜ਼ਿਆਦਾ ਕਲੀਅਰ ਹੋਏਗਾ। ਮੈਂ ਸਿਰਫ ਇੰਨਾ ਕੁ ਸਮਝਾਊਂਗਾ ਜਿੰਨਾ ਕੁ ਤੁਹਾਨੂੰ ਸਮਝ ਆ ਜਾਏ ਅਤੇ ਪੁਆਇੰਟ ਕਲੀਅਰ ਹੋ ਜਾਏ। ਹੁਣ ਨੈਕਸਟ ਆਉਂਦਾ ਆਪਣੇ ਕੋਲ ਕਮਿਊਨੀਕੇਸ਼ਨ। ਕਮਿਊਨੀਕੇਸ਼ਨ ਕਿਵੇਂ ਹੁੰਦਾ? ਜਿਵੇਂ ਅਸੀਂ ਈਮੇਲ ਭੇਜਦੇ ਹਾਂ, ਜਾਂ ਫਿਰ ਇਹ ਡਾਇਗ੍ਰਾਮ ਅਗਰ ਮੈਂ ਤੁਹਾਨੂੰ ਦਿਖਾਵਾਂ ਤਾਂ ਬਹੁਤ ਹੀ ਵਧੀਆ ਇਗਜ਼ਾਮਪਲ ਹੈ। ਫੇਸਬੁੱਕ ਹੈ, ਵਟਸਐਪ ਹੈ, ਫੇਸਬੁੱਕ ਮੈਸੇਂਜਰ ਹੈ, ਤੁਸੀਂ ਮੈਸੇਜ ਵਗੈਰਾ ਭੇਜਦੇ ਰਹਿੰਦੇ ਹੋ, ਤਾਂ ਜਦੋਂ ਅਸੀਂ ਇੱਕ ਦੂਜੇ ਨਾਲ ਜੁੜ ਰਹੇ ਹਾਂ ਇੰਟਰਨੈਟ ਦੀ ਹੈਲਪ ਨਾਲ, ਤਾਂ ਵੀ ਕੰਪਿਊਟਰ ਦਾ ਹੀ ਯੋਗਦਾਨ ਵਿੱਚ ਆਉਂਦਾ ਹੈ। ਤਾਂ ਕੰਪਿਊਟਰ ਦੀ ਮਦਦ ਨਾਲ ਹੀ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ, ਤਾਂ ਇਸ ਦੇ ਵਿੱਚ ਅਸੀਂ ਕਮਿਊਨੀਕੇਸ਼ਨ ਵਾਲੇ ਪੁਆਇੰਟ ਨੂੰ ਕਹਿ ਸਕਦੇ ਹਾਂ ਕਿ ਕੰਪਿਊਟਰ ਦੀ ਸਹੂਲੀਅਤ ਨਾਲ ਹੀ ਕਮਿਊਨੀਕੇਸ਼ਨ ਪੋਸੀਬਲ ਹੋ ਰਹੀ ਹੈ। ਨੈਕਸਟ ਆਉਂਦਾ ਆਪਣੇ ਕੋਲ ਬਿਜ਼ਨਸ। ਬਿਜ਼ਨਸ ਦੇ ਵਿੱਚ ਕਿਵੇਂ ਯੂਜ਼ ਹੁੰਦਾ? ਹੁਣ ਦੇਖੋ, ਬਿਜ਼ਨਸ ਦੇ ਵਿੱਚ ਜਦੋਂ ਵੀ ਅਸੀਂ ਕੋਈ ਰਿਕਾਰਡ ਸਾਹਮਣਾ ਹੋਵੇ, ਹੁਣ ਦੇਖੋ ਇਹ ਪਰਸਨ ਦਿਖਾਇਆ ਜਾ ਰਿਹਾ ਜੋ ਸਕਰੀਨ ਦੇ ਉੱਪਰ ਕੁਛ ਗ੍ਰਾਫ ਵਗੈਰਾ ਦਿਖਾ ਰਿਹਾ, ਇਹ ਵੀ ਤਾਂ ਕੰਪਿਊਟਰ ਦੇ ਵਿੱਚ ਹੀ ਬਣੇ ਹੋਏ ਹੈ। ਤਾਂ ਬਿਜ਼ਨਸ ਦੇ ਵਿੱਚ ਜਿੰਨਾ ਵੀ ਅਸੀਂ ਕੰਮ ਕਰ ਰਹੇ ਹਾਂ, ਜੋ ਵੀ ਘਾਟਾ ਵਾਧਾ ਦਿਖਾ ਰਹੇ ਹਾਂ, ਉਹ ਸਾਰਾ ਕੁਛ ਹੀ ਆਪਾਂ ਕੰਪਿਊਟਰ ਦੀ ਹੈਲਪ ਨਾਲ ਕਰ ਰਹੇ ਹਾਂ। ਦੈਨ ਮੈਡੀਕਲ ਐਂਡ ਸਾਇੰਸ ਦੇ ਵਿੱਚ, ਮੈਡੀਕਲ ਸਾਇੰਸ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਆਪਰੇਸ਼ਨਸ ਵਗੈਰਾ ਜਿਹੜੇ ਵੀ ਕਰਦੇ ਹਾਂ ਡਾਕਟਰ, ਜਾਂ ਫਿਰ ਦੇਖਦੇ ਹਾਂ ਵੀ ਕਿਹੜੀ ਹੱਡੀ ਫ੍ਰੈਕਚਰ ਹੈ ਜਾਂ ਕਿੱਥੇ ਨੁਕਸ ਹੈ ਬੋਡੀ ਦੇ ਵਿੱਚ, ਤਾਂ ਉਹ ਸਾਰਾ ਵੀ ਕੰਪਿਊਟਰ ਦੀ ਹੈਲਪ ਨਾਲ ਹੁੰਦਾ ਹੈ। ਜਿਵੇਂ ਇਸ ਡਾਇਗ੍ਰਾਮ ਦੇ ਵਿੱਚ ਹੈ, ਫਸਟ ਇਮੇਜ ਦੇ ਵਿੱਚ ਦੇਖੋ ਆਪਣੀ ਚੈਸਟ ਦੀ ਹੱਡੀਆਂ ਨੂੰ ਐਗਜ਼ਾਮਿਨ ਕਰ ਰਹੇ ਹਾਂ ਡਾਕਟਰ, ਦੈਨ ਉਸ ਤੋਂ ਬਾਅਦ ਰੀੜ੍ਹ ਦੀ ਹੱਡੀ ਨੂੰ ਦੇਖ ਰਹੇ ਹਾਂ, ਦੈਨ ਥਰਡ ਇਮੇਜ ਦੇਖੀਏ ਤਾਂ ਜੋ ਸਿਰ ਦੀ ਹੱਡੀ ਹੈ ਉਸਨੂੰ ਦੇਖ ਰਹੇ ਹਾਂ, ਓਪਰੇਸ਼ਨਸ ਕਰ ਰਹੇ ਹਾਂ, ਤਾਂ ਇਹ ਸਾਰਾ ਹੀ ਕੰਪਿਊਟਰ ਦੀ ਵਜ੍ਹਾ ਨਾਲ ਪੋਸੀਬਲ ਹੋ ਪਾਇਆ। ਦੈਨ ਨੈਕਸਟ ਆਪਾਂ ਕਵਰ ਕਰਦੇ ਹਾਂ, ਜੋ ਨੈਕਸਟ ਪੁਆਇੰਟ ਹੈ ਸਿੱਖਿਆ ਦੇ ਖੇਤਰ ਦੇ ਵਿੱਚ। ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੁਹਾਡੀ ਲੈਬਸ ਨੇ, ਬੱਚੇ ਪ੍ਰੈਕਟੀਕਲ ਕਰਦੇ ਨੇ, ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਆਪਾਂ ਕੰਪਿਊਟਰਸ ਨੂੰ ਦੇਖਦੇ ਹਾਂ। ਜਿਵੇਂ ਡਾਇਗ੍ਰਾਮ ਹੈ, ਬੱਚੇ ਪ੍ਰੈਕਟੀਕਲ ਕਰਦੇ ਹੋਏ, ਤਾਂ ਤੁਸੀਂ ਵੀ ਇੱਦਾਂ ਹੀ ਪ੍ਰੈਕਟੀਕਲ ਕਰਦੇ ਹੋ, ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਵੱਡਾ ਯੋਗਦਾਨ ਹੈ। ਹੁਣ ਅੱਜ ਦੇ ਟਾਈਮ ਦੇ ਵਿੱਚ ਜਦੋਂ ਲੋਕਡਾਊਨ ਹੋਇਆ ਪਿਆ, ਤਾਂ ਤੁਸੀਂ ਇਸਦਾ ਬਹੁਤ ਹੀ ਬੜਾ ਰੋਲ ਦੇਖ ਰਹੇ ਹੋ। ਹੁਣ ਦੇਖੋ, ਆਈਟੀ ਇਨਫੋਰਮੇਸ਼ਨ ਟੈਕਨੋਲੋਜੀ ਜਾਂ ਕਮਿਊਨੀਕੇਸ਼ਨ ਨਾ ਹੋਵੇ, ਤਾਂ ਨਾ ਹੀ ਮੈਂ ਤੁਹਾਡੇ ਤੱਕ ਆਪਣੇ ਟੋਪਿਕ ਪਹੁੰਚਾ ਪਾਵਾਂ, ਨਾ ਹੀ ਕੋਈ ਟੀਚਰ ਤੁਹਾਡੇ ਨਾਲ ਕਮਿਊਨੀਕੇਟ ਕਰ ਪਾਵੇ। ਤਾਂ ਆਪਾਂ ਨੂੰ ਥੈਂਕਸ ਕਹਿਣਾ ਚਾਹੀਦਾ ਇਨਫੋਰਮੇਸ਼ਨ ਟੈਕਨੋਲੋਜੀ ਦਾ, ਕਿ ਅੱਜ ਦੇ ਟਾਈਮ ਦੇ ਵਿੱਚ ਸਟੱਡੀ ਨੂੰ ਈਜ਼ੀ ਬਣਾਇਆ। ਦੈਨ ਹੈ ਮੀਡੀਆ। ਹੁਣ ਦੇਖੋ, ਮੀਡੀਆ ਦੇ ਵਿੱਚ ਕਿਵੇਂ ਆਪਾਂ ਐਡੀਟਿੰਗ ਦੇਖਦੇ ਹਾਂ, ਆਡੀਓ ਵਿਜ਼ੂਅਲ ਦੇਖਦੇ ਹਾਂ, ਤੁਸੀਂ ਕਾਰਟੂਨ ਦੇਖਦੇ ਹੋ ਨਾ, ਉਹ ਸਾਰੇ ਹੀ ਮੀਡੀਆ ਦੀ ਇਗਜ਼ਾਮਪਲ ਹੈ, ਮੀਡੀਆ ਦੀ ਮਦਦ ਨਾਲ ਬਣੇ ਹੋਏ ਹੈ। ਜਿਵੇਂ ਹੁਣ ਦੇਖੋ, ਕਾਰਟੂਨਸ ਨੇ, ਜਾਂ ਤੁਹਾਡੇ ਕੋਲ ਕੋਈ ਜਾਣਕਾਰੀ ਆ ਰਹੀ ਹੈ, ਨਿਊਜ਼ ਦੇਖ ਰਹੇ ਹੋ, ਜਿਵੇਂ ਇਹ ਪੂਰੀ ਦੁਨੀਆ ਦਾ ਇੱਕ ਗਲੋਬ ਹੈ, ਇੱਥੋਂ ਪੂਰੀ ਦੁਨੀਆ ਦੇ ਵਿੱਚੋਂ ਤੁਹਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਤਾਂ ਇਹ ਇੱਕ ਤਰ੍ਹਾਂ ਦੀ ਇਗਜ਼ਾਮਪਲ ਹੈ ਮੀਡੀਆ ਦੀ। ਤਾਂ ਇਸ ਤਰੀਕੇ ਨਾਲ ਮੀਡੀਆ ਦੇ ਵਿੱਚ ਵੀ ਕੰਪਿਊਟਰਸ ਦਾ ਬਹੁਤ ਬੜਾ ਰੋਲ ਹੈ। ਦੈਨ ਨੈਕਸਟ ਪੁਆਇੰਟ ਆਉਂਦਾ ਆਪਣੇ ਕੋਲ ਟਰੈਵਲ ਐਂਡ ਟਿਕਟਿੰਗ। ਹੁਣ ਦੇਖੋ, ਪਹਿਲਾਂ ਆਪਾਂ ਨੂੰ ਕਾਊਂਟਰ 'ਤੇ ਖੜ੍ਹ ਕੇ ਟਿਕਟ ਕਟਵਾਉਣੀ ਪੈਂਦੀ ਸੀ, ਵੀ ਮੈਨੇ ਜਾਣਾ ਹੈ, ਮੰਨ ਲਓ ਦਿੱਲੀ ਜਾਣਾ, ਤਾਂ ਕਾਊਂਟਰ 'ਤੇ ਮੈਨੂੰ ਪਹਿਲਾਂ ਅੱਧਾ ਘੰਟਾ ਖੜ੍ਹਨਾ ਪਏਗਾ, ਫਿਰ ਟਿਕਟ ਲੈਣੀ ਪਏਗੀ, ਦੈਨ ਜਾ ਕੇ ਮੈਂ ਟ੍ਰੇਨ ਲਵਾਂਗਾ, ਦੈਨ ਉਸ ਤੋਂ ਬਾਅਦ ਮੈਂ ਪਹੁੰਚਾਂਗਾ ਦਿੱਲੀ। ਹੁਣ ਦੇਖੋ, ਇੰਨਾ ਟਾਈਮ ਵੇਸਟ ਹੋ ਰਿਹਾ ਮੇਰਾ ਸਿਰਫ ਟਿਕਟ ਲੈਣ ਦੇ ਉੱਤੇ। ਤਾਂ ਅਸੀਂ ਔਨਲਾਈਨ ਕੰਪਿਊਟਰ ਦੀ ਹੈਲਪ ਨਾਲ ਬਹੁਤ ਹੀ ਈਜ਼ੀ ਤਰੀਕੇ ਨਾਲ ਟਿਕਟ ਵਗੈਰਾ ਬੁੱਕ ਕਰਾ ਸਕਦੇ ਹਾਂ, ਜੋ ਕਿ ਇੱਕ ਬਹੁਤ ਵਧੀਆ ਇਗਜ਼ਾਮਪਲ ਹੈ ਕਿ ਟਰੈਵਲ ਐਂਡ ਟਿਕਟਿੰਗ ਦੇ ਵਿੱਚ ਕਿੱਦਾਂ ਕੰਪਿਊਟਰ ਯੂਜ਼ ਹੋ ਰਿਹਾ। ਦੈਨ ਆਉਂਦਾ ਮੌਸਮ ਭਵਿੱਖਬਾਣੀ। ਹੁਣ ਦੇਖੋ, ਪਹਿਲਾਂ ਅੰਦਾਜ਼ਾ ਲਾਉਂਦੇ ਸੀ ਆਪਾਂ ਵੀ, ਹਾਂ ਹੁਣ ਬੱਦਲ ਹੈ ਤਾਂ ਮੀਂਹ ਪਏਗਾ, ਪਰ ਅੱਜ ਦੇ ਟਾਈਮ ਦੇ ਵਿੱਚ ਇਹ ਸਭ ਨੂੰ ਪਤਾ ਕਿ ਕੁਛ ਗਣਨਾਵਾਂ ਅਗਰ ਆਪਾਂ ਕਰੀਏ ਵੀ ਹਵਾ ਕਿੰਨੀ ਤੇਜ਼ ਚੱਲ ਰਹੀ ਹੈ, ਬੱਦਲ ਕਿੱਥੇ ਪਹੁੰਚ ਗਏ, ਕਿੰਨੀ ਸਪੀਡ ਨਾਲ ਜਾ ਰਹੇ ਨੇ, ਤਾਂ ਜੇ ਇੰਨੀ ਸਪੀਡ ਨਾਲ ਗਏ ਤਾਂ ਇੱਥੇ ਮੀਂਹ ਪਏਗਾ, ਤਾਂ ਇਹ ਸਾਰੀ ਕੈਲਕੂਲੇਸ਼ਨ ਇੱਕ ਸੁਪਰ ਕੰਪਿਊਟਰ ਕਰ ਰਿਹਾ। ਤਾਂ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਪਰ ਕਦੇ ਨਾ ਕਦੇ ਆਹ ਚੀਜ਼ ਜ਼ਰੂਰ ਦਿਖੀ ਹੋਏਗੀ, ਇੱਦਾਂ ਦਾ ਕੋਈ ਗ੍ਰਾਫ ਤੁਹਾਨੂੰ ਦਿਖਦਾ ਮਿਲਿਆ ਹੋਏਗਾ ਟੀਵੀ ਸਕਰੀਨਸ ਦੇ ਉੱਪਰ, ਵੀ ਇੱਥੇ ਹਵਾ ਦਾ ਦਬਾਅ ਜ਼ਿਆਦਾ ਹੈ, ਇਸ ਖੇਤਰ ਦੇ ਵਿੱਚ ਘੱਟ ਹੈ, ਮੀਂਹ ਪਏਗਾ, ਕਿੰਨਾ ਟੈਂਪਰੇਚਰ ਹੈ। ਤਾਂ ਇਹ ਸਾਰੀਆਂ ਚੀਜ਼ਾਂ ਹੀ ਤੁਸੀਂ
ਦੇਖਿਆ ਹੋਣਗੇ ਆਪਣੇ ਟੀਵੀ ਸਕਰੀਨਸ ਦੇ ਉੱਪਰ, ਇਹ ਬੈਸਟ ਐਗਜ਼ਾਮਪਲ ਹੈ ਇੱਕ ਤਰ੍ਹਾਂ ਦੀ ਮੌਸਮ ਭਵਿੱਖਬਾਣੀ ਦੇ ਬਾਰੇ। ਦੈਨ ਨੈਕਸਟ ਆਪਣੇ ਕੋਲ ਆਉਂਦਾ ਖੇਡਾਂ ਦੇ ਵਿੱਚ। ਹੁਣ ਦੇਖੋ ਖੇਡਾਂ ਦੇ ਵਿੱਚ ਕਿੱਦਾਂ ਕੰਪਿਊਟਰ ਯੂਜ਼ ਹੋ ਰਿਹਾ ਤੁਹਾਨੂੰ ਚੰਗੀ ਤਰ੍ਹਾਂ ਪਤਾ। ਕ੍ਰਿਕਟ ਸਭ ਤੋਂ ਵਧੀਆ ਐਗਜ਼ਾਮਪਲ ਹੈ, ਜਦੋਂ ਵੀ ਕੋਈ ਵਿਅਕਤੀ ਆਊਟ ਹੁੰਦਾ ਹੈ ਤਾਂ ਥਰਡ ਅੰਪਾਇਰ ਬਾਰ ਬਾਰ ਚੈੱਕ ਕਰਦਾ ਹੈ ਕਿ ਪਲੇਅਰ ਆਊਟ ਹੋਇਆ ਜਾਂ ਨਹੀਂ, ਜਾਂ ਫਿਰ ਇਸ ਡਾਇਗਰਾਮ ਤੋਂ ਆਪਾਂ ਦੇਖਦੇ ਹਾਂ। ਹੁਣ ਦੇਖੋ ਇੰਗਲੈਂਡ ਵਰਸਿਸ ਨਿਊਜ਼ੀਲੈਂਡ ਦੇ ਵਿੱਚ ਸਾਰੀ ਸਟੈਟਿਸਟਿਕਸ ਆਪਣੇ ਸਾਹਮਣੇ ਹੈ ਵੀ ਕਿਹੜੇ ਪਲੇਅਰ ਨੇ ਕਿੰਨੇ ਰਨ ਬਣਾਏ ਆ, ਕਿੰਨੇ ਦੇ ਆਊਟ ਹੋਏ, ਕਿੰਨੀਆਂ ਵਿਕਟਾਂ ਲਈਆਂ ਨੇ। ਤਾਂ ਇਹ ਸਭ ਤੋਂ ਵਧੀਆ ਐਗਜ਼ਾਮਪਲ ਹੈ ਇੱਕ ਤਰ੍ਹਾਂ ਨਾਲ। ਇਹ ਸਾਰੀ ਚੀਜ਼ਾਂ ਕੰਪਿਊਟਰ ਦੀ ਮਦਦ ਨਾਲ ਹੀ ਪੋਸੀਬਲ ਹੋਈਆਂ ਨੇ। ਦੈਨ ਨੈਕਸਟ ਪੁਆਇੰਟ ਆਉਂਦਾ ਕਲਾ ਅਤੇ ਮਨੋਰੰਜਨ। ਹੁਣ ਦੇਖੋ ਕਲਾ ਅਤੇ ਮਨੋਰੰਜਨ ਦੇ ਵਿੱਚ ਕਿਵੇਂ ਤੁਸੀਂ ਡਰਾਇੰਗ ਵਗੈਰਾ ਕਰਦੇ ਹੋ, ਫੋਟੋਗ੍ਰਾਫੀ ਕਰਦੇ ਹੋ, ਫੋਟੋਗ੍ਰਾਫਰ ਹੋ, ਫਿਲਮ ਵਗੈਰਾ ਦੇਖਦੇ ਹੋ, ਸਾਰੀਆਂ ਚੀਜ਼ਾਂ ਹੀ ਕੰਪਿਊਟਰ ਦੀ ਮਦਦ ਨਾਲ ਹੈ। ਤਾਂ ਇੱਦਾਂ ਹੀ ਰਾਜੇ ਸਾਰੇ ਪੁਆਇੰਟ ਹੈ, ਮੈਂ ਸਾਰੇ ਕਵਰ ਨਹੀਂ ਕਰ ਰਿਹਾ, ਜਿਹੜਾ ਮੇਨ ਹੈ ਉਹ ਕਵਰ ਕਰ ਰਿਹਾ। ਮੋਬਾਈਲ ਕੰਪਿਊਟਿੰਗ ਆ ਗਿਆ। ਮੋਬਾਈਲ ਕੰਪਿਊਟਿੰਗ ਦੇ ਵਿੱਚ ਦੇਖੋ ਹੁਣ ਆਪਾਂ ਮੋਬਾਈਲ ਫੋਨਸ ਬਹੁਤ ਟਾਈਮ ਤੋਂ ਯੂਜ਼ ਕਰਦੇ ਆ ਰਹੇ ਹਾਂ, ਪਹਿਲਾਂ ਬਟਨਸ ਵਾਲੇ ਫੋਨ ਸੀਗੇ, ਹੁਣ ਟੱਚ ਮੋਬਾਈਲ ਫੋਨ ਹੈ। ਤਾਂ ਇਹਨਾਂ ਨੂੰ ਵੀ ਆਪਾਂ ਇੱਕ ਤਰ੍ਹਾਂ ਨਾਲ ਕੰਪਿਊਟਰ ਕਹਿ ਦਿੰਦੇ ਹਾਂ, ਜਿਵੇਂ ਉਰੇ ਇੱਕ PDA ਦਿੱਤਾ ਹੋਇਆ, ਪਰਸਨਲ ਡਿਜੀਟਲ ਅਸਿਸਟੈਂਟ। ਤਾਂ ਇਹ ਫੁੱਲ ਫਾਰਮ ਯਾਦ ਰੱਖਣੀ ਹੈ, ਕਈ ਵਾਰੀ ਪੁੱਛੀ ਜਾ ਸਕਦੀ ਹੈ PDA ਦਾ ਪੂਰਾ ਨਾਂ ਕੀ ਹੈ, ਪਰਸਨਲ ਡਿਜੀਟਲ ਅਸਿਸਟੈਂਟ। ਤਾਂ ਇੱਕ ਛੋਟੇ ਆਕਾਰ ਦਾ ਕੰਪਿਊਟਰ ਕਹਿ ਲਓ ਜਾਂ ਮੋਬਾਈਲ ਕਹਿ ਲਓ, ਜਿਸ ਨੂੰ ਅਸੀਂ ਜੇਬ 'ਤੇ ਪਾ ਕੇ ਰੱਖ, ਉਸ ਦੇ ਉੱਪਰ ਅਸੀਂ ਸਾਰੇ ਕੰਪਿਊਟਰ ਵਾਲੇ ਹੀ ਕੰਮ ਕਰ ਸਕਦੇ ਹਾਂ। ਦੈਨ ਸਮਾਰਟਫੋਨ ਆ ਗਿਆ। ਸਮਾਰਟਫੋਨ ਦੇ ਵਿੱਚ ਸੌਫਟਵੇਅਰ ਦੀ ਮਦਦ ਨਾਲ ਅਸੀਂ ਕੰਮ ਕਰਦੇ ਹਾਂ। ਦੈਨ ਟੈਬਲੇਟ ਕੰਪਿਊਟਰ ਹੈ। ਟੈਬਲੇਟ ਵੀ ਤੁਹਾਨੂੰ ਪਤਾ ਆਕਾਰ ਦੇ ਵਿੱਚ ਥੋੜ੍ਹਾ ਜਿਹਾ ਵੱਡਾ ਹੁੰਦਾ ਨੋਟਬੁੱਕ ਦੀ ਤਰ੍ਹਾਂ, ਤਾਂ ਉਸ ਦੇ ਵਿੱਚ ਵੀ ਅਸੀਂ ਕੰਪਿਊਟਿੰਗ ਕਰ ਸਕਦੇ ਹਾਂ। ਖੋਜ ਦੇ ਵਿੱਚ, ਸਰਕਾਰੀ ਕੰਮਾਂ ਦੇ ਵਿੱਚ ਪਬਲਿਸ਼ਿੰਗ ਹੁੰਦਾ ਰਾਜੇ। ਪਬਲਿਸ਼ਿੰਗ ਜਿਵੇਂ ਨਿਊਜ਼ ਪੇਪਰ ਤੁਸੀਂ ਪੜ੍ਹਦੇ ਹੋ, ਬੁੱਕਸ ਵਗੈਰਾ ਦੇਖਦੇ ਹੋ, ਮੈਗਜ਼ੀਨਸ ਦੇਖਦੇ ਹੋ, ਇਹ ਸਾਰੀਆਂ ਹੀ ਕੰਪਿਊਟਰ ਦੀ ਵਰਤੋਂ ਨਾਲ ਹੀ ਪਬਲਿਸ਼ ਜਾਂ ਛਾਪੀਆਂ ਜਾਂਦੀਆਂ ਨੇ। ਰੋਜ਼ਾਨਾ ਵਰਤੋਂ ਦੇ ਵਿੱਚ ਤੁਹਾਨੂੰ ਵੀ ਪਤਾ ਕਿ ਕਿੱਦਾਂ ਅਸੀਂ ਯੂਜ਼ ਕਰਦੇ ਹਾਂ ਡੇਲੀ ਆਪਣਾ ਰਿਕਾਰਡ ਸਾਂਭਣ ਦੇ ਲਈ ਸੰਬੰਧਿਤ ਗਿਆਨ। ਹੁਣ ਇਸ ਦੇ ਵਿੱਚੋਂ ਕੁਝ ਕੁਐਸਚਨ ਮੈਂ ਸ਼ੇਅਰ ਕਰ ਚੁੱਕਿਆ ਸੀ ਤੁਹਾਡੇ ਨਾਲ, ਪਰ ਫਿਰ ਵੀ ਇਸ ਦੇ ਵਿੱਚ ਪੜ੍ਹਦੇ ਹਾਂ। ਆਪਣੇ ਕੋਲ ਸਭ ਤੋਂ ਪਹਿਲਾਂ ਆਪਣੇ ਕੋਲ ਹਾਰਡਵੇਅਰ ਦਿੱਤਾ ਹੋਇਆ। ਹੁਣ ਹਾਰਡਵੇਅਰ ਦਾ ਮਤਲਬ ਹੁੰਦਾ ਹੈ ਕਿ ਕੰਪਿਊਟਰ ਦੇ ਉਹ ਭੌਤਿਕ ਭਾਗ ਜਿਨ੍ਹਾਂ ਨੂੰ ਅਸੀਂ ਦੇਖ ਸਕਦੇ ਹਾਂ, ਛੂ ਸਕਦੇ ਹਾਂ, ਅਤੇ ਜਿਹੜੇ ਹੁੰਦੇ ਨੇ ਇਨਪੁੱਟ ਡਿਵਾਈਸਿਸ ਹੈ ਆਪਣੇ ਕੋਲ, ਪ੍ਰੋਸੈਸਿੰਗ ਯੰਤਰ ਹੈ, ਸਟੋਰੇਜ ਡਿਵਾਈਸਿਸ, ਆਊਟਪੁੱਟ ਯੰਤਰ ਹੈ, ਇਹਨਾਂ ਨੂੰ ਅਸੀਂ ਹਾਰਡਵੇਅਰ ਕਹਿ ਦਿੰਦੇ ਹਾਂ। ਹੁਣ ਹਾਰਡਵੇਅਰ ਕਾਹਦੇ ਲਈ ਕੰਮ ਆਉਂਦੇ ਨੇ? ਹਾਰਡਵੇਅਰ ਆਪਣੇ ਕੰਮ ਆਉਂਦੇ ਨੇ ਆਪਣੇ ਕੰਪਿਊਟਰ ਨੂੰ ਚਲਾਉਣ ਦੇ ਲਈ। ਹੁਣ ਜਿਵੇਂ ਟਾਈਪਿੰਗ ਕਰਨੀ ਹੈ ਤਾਂ ਕੀਬੋਰਡ ਦੀ ਮਦਦ ਨਾਲ ਕਰਾਂਗੇ, ਇਨਪੁੱਟ ਦੇਣਾ, ਅਤੇ ਮਨਚਾਹੀ ਆਊਟਪੁੱਟ ਲੈਣੀ ਹੈ ਤਾਂ ਵੀ ਹਾਰਡਵੇਅਰ ਦੀ ਲੋੜ ਪਏਗੀ। ਜਿਵੇਂ ਆਪਾਂ ਨੇ ਸੰਗੀਤ ਸੁਣਨਾ ਤਾਂ ਵੀ ਹਾਰਡਵੇਅਰ ਦੀ ਲੋੜ ਪੈ ਰਹੀ ਹੈ, ਸਪੀਕਰ ਤੋਂ ਆਵਾਜ਼ ਆ ਰਹੀ ਹੈ, ਸਪੀਕਰ ਆਪਣੇ ਹਾਰਡਵੇਅਰ ਹੈ। ਦੈਨ ਉਸ ਤੋਂ ਬਾਅਦ CPU ਆਪਣਾ ਹਾਰਡਵੇਅਰ ਹੈ, ਕਿਉਂਕਿ ਇਸਨੇ ਹੀ ਸਾਰਾ ਡਾਟਾ ਪ੍ਰੋਸੈਸ ਕਰਨਾ ਹੁੰਦਾ ਹੈ। ਫਿਰ ਉਸ ਤੋਂ ਬਾਅਦ ਇੱਕ ਵਰਡ ਲਿਖਿਆ ਹੋਇਆ ਮਦਰਬੋਰਡ। ਮਦਰਬੋਰਡ ਇੱਕ ਤਰ੍ਹਾਂ ਦਾ ਸਰਕਿਟ ਬੋਰਡ ਹੈ ਕੰਪਿਊਟਰ ਦਾ। ਸਰਕਿਟ ਬੋਰਡ ਦਾ ਮਤਲਬ ਇੱਕ ਮੇਨ ਬੋਰਡ ਜਿਸ ਦੇ ਵਿੱਚ ਸਾਰੇ ਕਨੈਕਸ਼ਨ ਲੱਗੇ ਹੋਣਗੇ, ਜਿੱਥੇ ਕੀਬੋਰਡ, ਮਾਊਸ, ਤੁਹਾਡਾ ਸਪੀਕਰ, ਪ੍ਰਿੰਟਰ ਸਭ ਕੁਝ ਅਟੈਚ ਹੋਣਾ ਹੈ, ਤਾਂ ਇਸ ਨੂੰ ਅਸੀਂ ਮਦਰਬੋਰਡ ਕਹਿ ਦਿੰਦੇ ਹਾਂ। ਅਤੇ ਮਦਰਬੋਰਡ ਹੀ ਮੇਨ ਬੋਰਡ ਹੁੰਦਾ ਆਪਣੇ ਕੰਪਿਊਟਰ ਦਾ। ਕਹਿੰਦਾ ਆਉਂਦਾ ਓਪਰੇਟਿੰਗ ਸਿਸਟਮ, ਇਹ ਮੈਂ ਸਟਾਰਟਿੰਗ 'ਤੇ ਦੱਸਿਆ ਸੀ ਕਿ ਫਸਟ ਸੈਸ਼ਨ ਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਪੜ੍ਹਾਂਗੇ। ਓਪਰੇਟਿੰਗ ਸਿਸਟਮ ਹੁੰਦਾ ਕੀ ਹੈ? ਓਪਰੇਟਿੰਗ ਸਿਸਟਮ ਦੇਖੋ ਇੱਦਾਂ ਆਪਾਂ ਕਹਿ ਸਕਦੇ ਹਾਂ ਕਿ ਕੰਪਿਊਟਰ ਦਾ ਸਭ ਤੋਂ ਜ਼ਰੂਰੀ ਸੌਫਟਵੇਅਰ ਓਪਰੇਟਿੰਗ ਸਿਸਟਮ ਹੁੰਦਾ ਹੈ। ਓਪਰੇਟਿੰਗ ਸਿਸਟਮ ਤੋਂ ਬਿਨਾਂ ਕੰਪਿਊਟਰ ਕੰਮ ਨਹੀਂ ਕਰੇਗਾ। ਦੈਨ ਉਸ ਤੋਂ ਬਾਅਦ OS ਆਪਾਂ ਨੂੰ, OS ਆਪਾਂ ਸ਼ੋਰਟ ਫਾਰਮ ਦੇ ਵਿੱਚ ਕਹਿ ਦਿੰਦੇ ਹਾਂ। ਉਸ ਤੋਂ ਬਾਅਦ OS ਆਪਾਂ ਨੂੰ ਕਿਆ ਕਰਦਾ ਹੈ, ਕਿਆ ਦਿੰਦਾ ਹੈ? ਇੱਕ GUI ਇੰਟਰਫੇਸ ਦੇਗਾ। GUI ਕਿਵੇਂ? ਜੋ ਵੀ ਤੁਸੀਂ ਆਈਕਨਸ ਦੇਖਦੇ ਹੋ, ਛੋਟੇ ਛੋਟੇ ਫੋਟੋਆਂ ਦੇਖਦੇ ਹੋ, ਮਾਈ ਕੰਪਿਊਟਰ ਦੇਖਦੇ ਹੋ, ਉਹਨਾਂ ਨੂੰ ਅਸੀਂ GUI ਕਹਿੰਦੇ ਹਾਂ। ਤਾਂ ਉਹ ਸਾਨੂੰ ਪ੍ਰਦਾਨ ਕਰੇਗਾ, ਹਾਰਡਵੇਅਰ ਨੂੰ ਕੰਟਰੋਲ ਕਰਦਾ, ਸੌਫਟਵੇਅਰ ਨੂੰ ਕੰਟਰੋਲ ਕਰਦਾ, ਦੈਨ ਕਿਹੜੇ ਹਾਰਡਵੇਅਰ ਨੂੰ ਕਿਹੜਾ ਸੌਫਟਵੇਅਰ ਚਾਹੀਦਾ, ਉਹ ਸਾਰੀਆਂ ਚੀਜ਼ਾਂ ਦੱਸਦਾ ਹੈ। ਤਾਂ ਕੁੱਲ ਮਿਲਾ ਕੇ ਅਸੀਂ ਇੱਦਾਂ ਕਹਿ ਸਕਦੇ ਹਾਂ ਕਿ ਓਪਰੇਟਿੰਗ ਸਿਸਟਮ ਸਾਡੇ ਕੰਪਿਊਟਰ ਨੂੰ ਚਲਾਉਣ ਦੇ ਵਿੱਚ ਮਦਦ ਕਰਦਾ ਹੈ। ਦੈਨ ਆਉਂਦਾ ਪ੍ਰੋਗਰਾਮ ਐਂਡ ਡਾਟਾ। ਹੁਣ ਪ੍ਰੋਗਰਾਮ ਐਂਡ ਡਾਟਾ ਸਮਝਦੇ ਹਾਂ, ਇਹ ਪੂਰਾ ਪੈਰਾ ਪੜ੍ਹਨ ਦੀ ਲੋੜ ਨਹੀਂ ਹੈ, ਮੈਂ ਇੱਦਾਂ ਹੀ ਦੱਸ ਦਿੰਦਾ। ਡਾਟਾ ਹੁੰਦਾ ਹੈ ਕੁਛ ਵੀ ਕੱਚੀ ਜਾਣਕਾਰੀ, ਜਿਵੇਂ ਮੰਨ ਲਓ 9 ਦਿੱਤਾ ਹੋਇਆ ਜਾਂ ਕਿਸੇ ਦਾ ਨਾਮ ਦਿੱਤਾ ਹੋਇਆ, ਤਾਂ ਇੱਕ ਕੱਚੀ ਜਾਣਕਾਰੀ ਨੂੰ ਅਸੀਂ ਡਾਟਾ ਕਹਿੰਦੇ ਹਾਂ। ਜਦੋਂ ਇਸ ਡਾਟਾ ਨੂੰ ਅਸੀਂ ਇਕੱਠਾ ਕਰ ਦਈਏ, ਕੰਬਾਈਨ ਕਰ ਦਈਏ, ਤਾਂ ਉਹ ਇਨਫੋਰਮੇਸ਼ਨ ਬਣਦੀ ਹੈ, ਅਤੇ ਇਨਫੋਰਮੇਸ਼ਨ ਨੂੰ ਮਿਲਾ ਕੇ ਇੱਕ ਪੂਰਾ ਪ੍ਰੋਗਰਾਮ ਬਣ ਰਿਹਾ। ਪ੍ਰੋਗਰਾਮ ਨੂੰ ਅਸੀਂ ਕਹਿ ਦਿੰਦੇ ਹਾਂ ਸੌਫਟਵੇਅਰ, ਅਤੇ ਸੌਫਟਵੇਅਰ ਦੀ ਮਦਦ ਨਾਲ ਹੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਪਰਫੋਰਮ ਕਰਦੇ ਹਾਂ। ਜਿਵੇਂ ਮੰਨ ਲਓ ਮਿਊਜ਼ਿਕ ਚਲਾਉਣਾ ਹੋਵੇ, ਜਾਂ ਤੁਸੀਂ ਇਸ ਸਕਰੀਨ ਦੇ ਉੱਪਰ ਇੱਦਾਂ ਮੈਂ ਇਹ ਯੈਲੋ ਕਰ ਰਿਹਾ, ਤਾਂ ਇਹ ਵੀ ਇੱਕ ਸੌਫਟਵੇਅਰ ਦੀ ਮਦਦ ਨਾਲ ਹੀ ਚੱਲ ਰਿਹਾ। ਨੈਟਵਰਕਸ, ਹੁਣ ਇੱਥੇ ਤੋਂ ਲੈ ਕੇ ਅੱਗੇ ਜੋ ਵੀ ਪੜ੍ਹਾਂਗੇ ਇਸ ਸੈਸ਼ਨ ਦੇ ਵਿੱਚ,
वो सारा ही बहुत इंपॉर्टेंट है, पेपरां च आंदा ही आंदा है। नेटवर्क क्या होंदा है? नेटवर्क होंदा है जदों असीं दो या दो तो ज़्यादा कंप्यूटर्स नूं आपस दे विच जोड़ दिए तां उसनों असीं नेटवर्क कहिंदे आ। जिवें तुसीं डायग्राम दे विच देख रहे हो कि एक तरह दा नेटवर्क है। हुण देखो इस दे विच कंप्यूटर आपस ते जुड़े ने या तां तार नाल या वायरलैस जुड़े होणगे, बिना तारां तों वाईफाई दे नाल ब्लूटूथ दे नाल जुड़े होणगे तां इसनों असीं नेटवर्क कह दिंदे आ। ਤੇ ਰਾਜੇ ਨੈਟਵਰਕ ਕਿਉਂ ਬਣਾਉਂਦੇ ਹਾਂ ਅਸੀਂ? ਨੈਟਵਰਕ ਦੀ ਮਦਦ ਨਾਲ ਹੀ ਅਸੀਂ ਆਪਣਾ ਡਾਟਾ ਸ਼ੇਅਰ ਕਰ ਸਕਦੇ ਹਾਂ। ਇੱਕ ਐਗਜ਼ਾਮਪਲ ਲੈਂਦੇ ਹਾਂ, ਦੇਖੋ 10 ਕੰਪਿਊਟਰ ਹੈ, 10 ਨੂੰ ਪ੍ਰਿੰਟਰ ਦੀ ਲੋੜ ਹੈ। ਅਗਰ ਅਸੀਂ ਨੈਟਵਰਕ ਬਣਾ ਕੇ ਸਿਰਫ ਇੱਕ ਪ੍ਰਿੰਟਰ ਲਗਾ ਦਈਏ ਤਾਂ ਉਹ ਵੀ ਕੰਮ ਕਰੇਗਾ, ਜੇ 10 ਦੇ 10 ਕੰਪਿਊਟਰ ਨੂੰ ਪ੍ਰਿੰਟਰ ਲਗਾ ਦਈਏ ਤਾਂ ਉਹ ਵੀ ਚੱਲਣਗੇ। ਹੁਣ ਦੇਖੋ ਨੈਟਵਰਕ ਦੇ ਨਾਲ ਸਾਡੇ 9 ਪ੍ਰਿੰਟਰ ਦੀ ਜੋ ਕੀਮਤ ਸੀ ਉਹ ਘਟ ਗਈ ਤਾਂ ਸਾਡਾ ਫਾਇਦਾ ਹੋ ਗਿਆ। ਤਾਂ ਇਸ ਤਰੀਕੇ ਨਾਲ ਅਸੀਂ ਨੈਟਵਰਕ ਬਣਾ ਕੇ ਆਪਣਾ ਕੰਮ ਆਸਾਨ ਕਰਦੇ ਹਾਂ। ਨੈਕਸਟ ਆਉਂਦਾ ਸਰਵਰ। ਸਰਵਰ ਹੁੰਦਾ ਇੱਕ ਮੇਨ ਕੰਪਿਊਟਰ ਜੋ ਨੈਟਵਰਕ ਦੇ ਵਿੱਚ ਜੁੜਿਆ ਹੋਏਗਾ ਅਤੇ ਇਹੀ ਸਰਵਰ ਬਾਕੀ ਕੰਪਿਊਟਰਸ ਨੂੰ ਸੇਵਾਵਾਂ ਪ੍ਰਦਾਨ ਕਰੇਗਾ। ਸੇਵਾਵਾਂ ਕਿਹੜੀਆਂ? ਜਿਵੇਂ ਹਾਰਡਵੇਅਰ ਹੋ ਗਿਆ, ਸੋਫਟਵੇਅਰ ਹੋ ਗਿਆ, ਤਾਂ ਸਰਵਰ ਨੂੰ ਅਸੀਂ ਇੱਕ ਮੇਨ ਕੰਪਿਊਟਰ ਕਹਿ ਦਿੰਦੇ ਹਾਂ। ਫਿਰ ਆਪਣੇ ਕੋਲ ਵਰਕ ਸਟੇਸ਼ਨ। ਵਰਕ ਸਟੇਸ਼ਨ ਹੁੰਦਾ ਹੈ ਇੱਕ ਐਸਾ ਕੰਪਿਊਟਰ ਜੋ ਨੈਟਵਰਕ ਦੇ ਵਿੱਚ ਜੁੜਿਆ ਹੋਵੇ ਅਤੇ ਬਾਕੀ ਕੰਪਿਊਟਰਸ ਦੇ ਹਾਰਡਵੇਅਰ ਅਤੇ ਸੋਫਟਵੇਅਰ ਨੂੰ ਐਕਸੈਸ ਮਤਲਬ ਚਲਾ ਸਕੇ, ਤਾਂ ਉਸ ਕੰਪਿਊਟਰ ਨੂੰ ਅਸੀਂ ਵਰਕ ਸਟੇਸ਼ਨ ਕਹਿੰਦੇ ਹਾਂ। ਜਿਵੇਂ ਮੰਨ ਲਓ ਲੈਬ ਦੇ ਵਿੱਚ ਮੈਂ ਆਪਣੇ ਕੰਪਿਊਟਰ ਤੋਂ ਮੇਰੇ ਨਾਲ ਜੁੜੇ ਕੰਪਿਊਟਰਸ ਨੂੰ ਬੰਦ ਕਰ ਸਕਾਂ ਤਾਂ ਮੈਂ ਇੱਕ ਤਰ੍ਹਾਂ ਦਾ ਵਰਕ ਸਟੇਸ਼ਨ ਹੋ ਗਿਆ। ਦੈਨ ਆਉਂਦਾ ਕਮਿਊਨੀਕੇਸ਼ਨ ਚੈਨਲ। ਕਮਿਊਨੀਕੇਸ਼ਨ ਚੈਨਲ ਹੁੰਦਾ ਕਿਸੇ ਮਾਧਿਅਮ ਦੇ ਨਾਲ ਜੁੜਨਾ ਇੱਕ ਦੂਜੇ ਨਾਲ। ਜਿਵੇਂ ਨੈਟਵਰਕ ਦੇ ਵਿੱਚ ਦੇਖੀਏ ਤਾਂ ਅਸੀਂ ਤਾਰਾਂ ਦੇ ਨਾਲ ਜੁੜਦੇ ਹਾਂ, ਤਾਂ ਤਾਰ ਨੂੰ ਅਸੀਂ ਕਮਿਊਨੀਕੇਸ਼ਨ ਚੈਨਲ ਕਹਿੰਦੇ ਹਾਂ, ਜਿਸ ਮੀਡੀਅਮ ਦੇ ਨਾਲ ਅਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕੀਏ। ਫਿਰ ਆਉਂਦੇ ਇੰਟਰਨੈਟ ਐਂਡ ਇੰਟਰਨੈਟ। ਇੰਟਰਨੈਟ ਦਾ ਮਤਲਬ ਹੁੰਦਾ ਹੈ ਕਿ ਨੈਟਵਰਕਾਂ ਦਾ ਨੈਟਵਰਕ, ਜਿਸਨੂੰ ਅਸੀਂ ਪਬਲਿਕ ਨੈਟਵਰਕਾਂ ਦਾ ਸਮੂਹ ਵੀ ਕਹਿ ਸਕਦੇ ਹਾਂ, ਨੈਟਵਰਕਾਂ ਦਾ ਨੈਟਵਰਕ ਵੀ ਕਹਿ ਸਕਦੇ ਹਾਂ, ਜੋ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ, ਆਪਸ 'ਚ ਜੁੜੇ ਹੋਏ ਹਾਂ ਪੂਰੀ ਦੁਨੀਆ ਦੇ ਵਿੱਚ, ਤਾਂ ਉਸਨੂੰ ਅਸੀਂ ਇੰਟਰਨੈਟ ਕਹਿੰਦੇ ਹਾਂ, ਉਸ ਨੈਟਵਰਕ ਨੂੰ ਅਸੀਂ ਇੰਟਰਨੈਟ ਕਹਿੰਦੇ ਹਾਂ। ਅਤੇ ਉਸ ਨਾਲ ਕੀ ਕਰ ਸਕਦੇ ਹਾਂ ਤੁਹਾਨੂੰ ਵੀ ਪਤਾ, ਕਿ ਅਸੀਂ ਕੋਈ ਵੀ ਜਾਣਕਾਰੀ ਲੱਭ ਸਕਦੇ ਹਾਂ, ਕੋਈ ਗਾਣਾ ਡਾਊਨਲੋਡ ਕਰ ਸਕਦੇ ਹਾਂ, ਕੋਈ ਵੀ ਵੀਡੀਓ ਦੇਖ ਸਕਦੇ ਹਾਂ, ਈਵਨ ਜੋ ਇਹ ਵੀਡੀਓ ਦੇਖ ਰਹੇ ਹੋ ਇਹ ਵੀ ਇੰਟਰਨੈਟ ਦੀ ਮਦਦ ਨਾਲ ਦੇਖ ਰਹੇ ਹੋ ਤੁਸੀਂ। ਫਿਰ ਆਉਂਦਾ ਇੰਟਰਨੈਟ। ਇੰਟਰਨੈਟ ਰਾਜੇ ਇੰਟਰਨੈਟ ਦੇ ਵਾਂਗ ਹੀ ਹੁੰਦਾ ਹੈ, ਪਰ ਇਸ ਦੇ ਵਿੱਚ ਬਾਹਰ ਦੀ ਦੁਨੀਆ ਨਾਲ ਅਸੀਂ ਨਹੀਂ ਜੁੜੇ ਹੁੰਦੇ, ਸਿਰਫ ਇੱਕ ਸੰਸਥਾ ਦੇ ਵਿੱਚ ਜੁੜੇ ਹੁੰਦੇ ਹਾਂ। ਜਿਵੇਂ ਤੁਹਾਡੇ ਕੰਪਿਊਟਰ ਲੈਬ, ਆਈਟੀ ਲੈਬ ਅਗਰ ਨੈਟਵਰਕ ਬਣਿਆ ਹੋਇਆ ਉੱਥੇ, ਤਾਂ ਉਸਨੂੰ ਅਸੀਂ ਇੰਟਰਾਨੈੱਟ ਕਹਿ ਦਿੰਦੇ ਹਾਂ। ਇੰਟਰਾਨੈੱਟ ਬਹੁਤ ਹੀ ਸਿਕਿਓਰ ਨੈਟਵਰਕ ਹੁੰਦਾ ਹੈ। ਸਿਕਿਓਰ ਮਤਲਬ ਇਸ ਦੇ ਵਿੱਚ ਬਾਹਰੋਂ ਕਿਸੇ ਦੀ ਦਖਲ ਨਹੀਂ ਹੁੰਦੀ, ਸਿਰਫ ਸੰਸਥਾ ਦੇ ਵਿੱਚ ਵਾਲੇ ਲੋਕ ਹੀ ਚਲਾ ਸਕਦੇ ਹਾਂ ਇਸਨੂੰ। ਤਾਂ ਫੌਜੀਆਂ ਦਾ ਜੋ ਨੈਟਵਰਕ ਹੁੰਦਾ ਉਸਨੂੰ ਅਸੀਂ ਇੰਟਰਾਨੈੱਟ ਕਹਿ ਦਿੰਦੇ ਹਾਂ। ਆਈ ਹੋਪ ਕਿ ਸੈਸ਼ਨ ਤੁਹਾਨੂੰ ਸਮਝ ਆਇਆ ਹੋਵੇਗਾ, ਅਤੇ ਇਸ ਦੇ ਵਿੱਚ ਜੇਕਰ ਕੋਈ ਡਾਊਟ ਹੈ ਤਾਂ ਇੱਕ ਵਾਰੀ ਜ਼ਰੂਰ ਮੈਨੂੰ ਪੁੱਛਿਓ, ਅਤੇ ਵੀਡੀਓ ਨੂੰ ਇੱਕ ਵਾਰੀ ਹੋਰ ਜ਼ਰੂਰ ਦੇਖਿਓ, ਸੋ ਡੈਟ ਤੁਹਾਨੂੰ ਕਲੀਅਰ ਹੋ ਜਾਏ। ਸੈਸ਼ਨ ਦੇ ਵਿੱਚ ਸਿਰਫ ਉਹ ਚੀਜ਼ਾਂ ਕਵਰ ਕੀਤੀਆਂ ਨੇ ਜੋ ਇੰਪੋਰਟੈਂਟ ਹੈ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਟਿਲ ਦੈਨ ਟੇਕ ਕੇਅਰ ਐਂਡ ਹੈਵ ਅ ਨਾਈਸ ਡੇ।